वाहिगुरु जी का खालसा, वाहिगुरु जी की फतेह। परम सत्कार योग गुरु रूप खालसा जी ते समूह विश्व भर दे लोगां नूं प्यार भरी सत श्री अकाल। गुरमुखो प्यारियो, कुछ बेनतियां करनियां चाहुंदा हां। मेरा नाम सरजीत सिंह, हरियाणा एलनाबाद सरसा। अज साहिबजादियां दे शहीदी दिवस मनाए जा रहे हैं। कल प्रधानमंत्री साडे देश के मुखिया, मौके के बादशाह, मौके की ताकत, मौके के हुक्मरान श्रीमान प्रधानमंत्री सत्कार योग नरेंद्र मोदी जी, कल दिल्ली विखे वीर बाल दिवस मनाया गया। उहदे विच प्रधानमंत्री ने देश के लोगों नूं वीर गाथा सुना के लोगों नूं अपना सुनेहा दिता कि सानू जो भारत की संस्कृति विच पुरातन तो लैके जितने भी वीर बच्चे देश लई कुरबान हुए हैं जा देश लई संस्कृति लई अपनियां कीमती जाना की परवाह नहीं की और सानू उत्साह दिता, उन्होंने कई पुरातन नौजवान जां वीर बच्चे जो छोटी उम्र विच देश कौम लई सभ्याचार लई शहीद होए हन उन्हां दा जिक्र कीता। ओ तुसीं उन्हां दीआं वीडियो सुन लैणा, क्योंकि मेरे पास समां थोड़ा है ते थोड़े समें विच मैं अपनी गल साफ करनी चाहुंदा हां। उन्हां ने साहिबजादियां तक नूं सजदा कीता। मैं तीन चार दिन तो भाई रणजीत सिंह टडरियां वाले उन्होंने भी साहबजादियां दी गाथा नूं जीवन नूं अपने ढंग नाल जां उन्होंने जो पढ़िया सुनिया इतिहासां विच पढ़िया उस दे मुताबक जां अपने अनुभव राही जो उन्होंने अपने जिंदगी दा निजी तजर्बा सी उस दे मुताबक नवे ढंग नाल नवी सोच नाल लोकां दे सामने रखण दी कृपा कीती। सुखप्रीत उदो सिंह जी भी साहबजादियां बारे बोले, होर भी लखां रागी ढाडी संत महापुरश गुणी ज्ञानी हर एक विद्वान ने यह जो इतनी सर्दी ठंड के साहबजादे की शहीदी नूं मुख रख के जिन्हां जिन्हां ने भी कौम के ना या समाज के ना या संस्कृति के ना ते जो कुछ भी साहबजादियां दे जीवन नूं सामने रखिया वो अपना अपना हर एक दा ढंग तरीका है ते सारिआं दा असीं सत्कार करदे हाँ। मैं केवल जो अज देश दा हुक्मरान प्रधानमंत्री सत्कारयोग नरेंद्र मोदी जी हैं उन्होंने कुछ बेनतियां करनिया चाहता हाँ कि अज उन्होंने कोले ताकत है। उन्होंने एक गल कही कि इस तो पहलों इस वीर गाथा नूं क्यों नहीं लोगों विच लिआंदा गया, लिआउणा किन्ने सी सिख तां अपने अपने तौर पर इन्हां शताब्दियां नूं इन्हां शहीदी दिवसां नूं अपने ढंग नाल बड़े जोर शोर नाल मनाउंदे रहे हन। ਇਹ ਕੋਈ ਗੱਲ ਲੁਕੀ ਛਿਪੀ ਨਹੀਂ, ਸਭ ਨੂੰ ਪਤਾ ਹੈ। ਰਾਜਨੀਤਿਕ ਤਰੀਕੇ ਨਾਲ ਇਹ ਗੱਲ ਕਹਿਣੀ ਕਿ ਮੈਂ ਇਸ ਤੋਂ ਪਹਿਲਾਂ ਕਿਸੇ ਨੇ ਵੀਰ ਗਾਥਾ ਨੂੰ ਕਿਉਂ ਨਹੀਂ ਲੋਕਾਂ ਵਿੱਚ ਲਿਆਂਦਾ ਜਾਂ ਇਹਨੂੰ ਉੱਚ ਪੱਧਰੀ ਤੌਰ 'ਤੇ ਕਿਉਂ ਨਹੀਂ ਮਨਾਇਆ ਗਿਆ। ਚਲੋ ਮੈਂ ਖਾਸ ਗੱਲ ਕਰਦਾ ਹਾਂ, ਇਹਨੂੰ ਸਮਝ ਲੈਣਾ। ਇਹ ਸਿੱਧਾ ਪ੍ਰਧਾਨ ਮੰਤਰੀ ਨੂੰ ਮੈਂ ਕਹਿਣਾ ਚਾਹੁੰਦਾ ਹਾਂ, ਸਾਹਿਬਜ਼ਾਦਿਆਂ ਦੇ ਜ਼ੁਲਮ ਨਾਲ ਜਿਸ ਢੰਗ ਨਾਲ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਜਾਂ ਤਸੀਹੇ ਦਿੱਤੇ ਗਏ ਮਾਤਾ ਗੁਜਰ ਕੌਰ ਜੀ ਸਮੇਤ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਹੋਰ ਅਨੇਕਾਂ ਸੂਰਬੀਰ ਯੋਧਿਆਂ ਦੀ, ਬਾਬਾ ਜੀਵਨ ਸਿੰਘ ਜਾਂ ਜੋ ਚਮਕੌਰ ਦੀ ਗੜੀ, ਇਹ ਸਾਰੀ ਸ਼ਹੀਦੀ ਸਾਡੇ ਸਿੱਖ ਲੋਕਾਂ ਨੂੰ ਤੇ ਆਮ ਲੋਕਾਂ ਨੂੰ ਸਭ ਪਤਾ ਹੈ। ਇਸ ਬਾਰੇ ਜ਼ਿਆਦਾ ਵਿਸਤਾਰ ਵਿੱਚ ਨਾ ਜਾਈਏ। ਅੱਜ ਮੌਕੇ ਦਾ ਮੋਦੀ ਸਾਹਿਬ ਜੀ ਤੁਸੀਂ ਹੁਕਮਰਾਨ ਹੋ, ਤੁਹਾਡੇ ਕੋਲ ਸਾਰੀ ਦੁਨੀਆਂ ਦੀ ਭਾਰਤ ਦੀ ਤਾਕਤ ਹੈ ਤੁਹਾਡੇ ਕੋਲ। ਮੈਂ ਤੁਹਾਡਾ ਧਿਆਨ ਇਸ ਪਾਸੇ ਲਿਆਉਣਾ ਚਾਹੁੰਦਾ ਹਾਂ ਕਿ ਅੱਜ ਕਿੰਨੇ ਬੱਚੇ, ਕਿੰਨੀਆਂ ਮਾਸੂਮ ਜਿੰਦਾਂ ਕਿਤਨਾ ਗਰੀਬੀ ਨਾਲ ਤੜਫ ਕੇ ਮਰ ਰਹੇ ਹਨ। ਰਾਤੀ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ ਕਿ ਮੂਲ ਨਿਵਾਸੀ ਆਦਿਵਾਸੀ ਭੀੜ ਲੋਕਾਂ ਦੀ ਕੀ ਜ਼ਿੰਦਗੀ ਹੈ, ਕਿਤਨਾ ਉਹ ਜੰਗਲਾਂ ਵਿੱਚ ਆਪਣਾ ਜੀਵਨ ਬਤੀਤ ਕਰਦੇ ਹਨ। ਮੈਂ ਪ੍ਰਧਾਨ ਮੰਤਰੀ ਨੂੰ ਪੁੱਛਣਾ ਚਾਹੁੰਦਾ ਹਾਂ, ਮੇਰੀ ਗੱਲ ਉਹਨਾਂ ਤੱਕ ਪਹੁੰਚਾਓ ਕਿ ਉਹਨੂੰ ਇਹ ਬੱਚੇ ਅੱਜ ਨਹੀਂ ਨਜ਼ਰ ਆਉਂਦੇ। ਸਾਹਿਬਜ਼ਾਦਿਆਂ ਦਾ ਸਾਡੇ ਦਿਲ ਵਿੱਚ ਅੱਤ ਦੁੱਖ ਹੈ। ਬਾਣੀ ਕਹਿੰਦੀ ਹੈ ਘੱਟ ਘੱਟ ਮੈਂ ਹਰਜੂ ਵਸੈ, ਜਦੋਂ ਸਾਰਿਆਂ ਵਿੱਚ ਪਰਮੇਸ਼ਰ ਵੱਸਦਾ ਹੈ ਉਹ ਤਾਂ ਚਲੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਇੱਕ ਵੱਖਰਾ ਮੈਟਰ ਹੈ ਜਾਂ ਹੋਰ ਜਿਤਨੇ ਪ੍ਰਹਲਾਦ ਜਾਂ ਧਰੂ ਜਾਂ ਜਿਤਨੇ ਵੀ ਵੀਰ ਹਕੀਕਤ ਰਾਏ ਸਾਡੇ ਹੋਏ ਹਨ ਉਹਨਾਂ ਨੂੰ ਵੀ ਸਤਿਕਾਰ ਨਾਲ ਅਸੀਂ ਨਮਸਕਾਰ ਕਰਦੇ ਹਾਂ।
पर प्रधानमंत्री जी इहदे बारे कदे सोचन अपने पार्लीमेंट विच बह के लोकां नूं संबोधन करन जां किसे ताज तखत तों इह बोलन कि अज तुहानूं इह लोक मरदे नजर नहीं आउंदे भुख ते गरीबी नाल बिना इलाज तों। दूजे दे गल नूं कहना बड़ा सौखा है। अज तुसीं मौजूद हो, अज मैं आ तुहानूं करोड़ां अरबां बच्चे भारत विच भुखे मरदे विखा दिआं बिना दवाई तों, विद्या एजुकेशन तों। बेरोजगार बच्चे तड़फ रहे हन नौकरियां नूं। मैं सत्कारयोग प्रधानमंत्री नूं बेनती करां कि उह जिथे साहिबजादिआं नूं नमन करदे हन, सरदांजलि भेट करदे हन और भावक हुंदे हन। भावक होना इक पखंड भी मन सकदा हां मैं। भावक हो के लोकां नूं अपने वल प्रेरित करना, दूजियां ते टिप्पणी करनी, राजनीतिक ढंग नाल प्रचार करना, जोर ला के बोलना ते लोकां नूं इमोशनल करना वक्खरियां गल्लां हन। जदों तुहाडे कोले सारी ताकत है ते मैं बेनती करां कि तुसीं अज बच्चियां नाल की कर रहे हो। आओ तुहानूं गरीबां दे मूल निवासियां दे आदिवासियां दे बच्चे मरदे भुखे दे त्याए अज भी दिखाईए। ਇਹ ਵੀ ਸਾਹਿਬਜ਼ਾਦਿਆਂ ਦਾ ਹੀ ਸਰੂਪ ਹੈ। ਉੱਧਰ ਲਖਨਊ ਦੇ ਵਿੱਚ 4 ਦਿਨ ਤੋਂ ਅੱਜ ਵਾਮਸੇਵ ਆਪਣਾ ਪ੍ਰੋਗਰਾਮ ਕਰ ਲਈ ਹੈ। ਜੇ ਤੁਹਾਡੇ ਅੰਦਰ ਦਰਦ ਹੈ ਤਾਂ ਤੁਸੀਂ ਅੱਜ ਦੇ ਉਹਨਾਂ ਮਾਸੂਮ ਬੱਚਿਆਂ ਤੇ ਤਰਸ ਕਰਕੇ ਜਿਹੜੇ ਵੀ ਨਕਸਲ ਪ੍ਰਭਾਵਿਤ ਇਲਾਕੇ ਹਨ, ਜਿੱਥੇ ਜਿਨ੍ਹਾਂ ਨੂੰ ਤੁਸੀਂ ਮਤਲਬ ਅੱਜ ਵੀ ਸਾਡਾ ਟਕਰਾਓ ਹੈ, ਤੁਸੀਂ ਪੂਰੇ ਭਾਰਤ ਦੇ ਪ੍ਰਧਾਨ ਮੰਤਰੀ ਹੋ, ਉਹਨਾਂ ਵਾਸਤੇ ਵੀ ਤੁਸੀਂ ਭਾਵਕ ਤੇ ਨਾਰਮਲ ਬਣ ਜਾਓ ਕਦੇ। ਉਹਨਾਂ ਦਾ ਵੀ ਭਲਾ ਕਰੋ। ਜੇ ਤੁਹਾਨੂੰ ਗਰੀਬੀ ਭੁੱਖ ਦੁੱਖੇ ਤੁਹਾਡਾ ਜਿਹੜਾ ਤਬਲ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਤੁਸੀਂ ਕੋਈ ਬੱਚੇ ਨਹੀਂ, ਤੁਹਾਡੀ ਤੇ ਮੇਰੀ ਉਮਰ ਬਰਾਬਰ ਹੈ। ਜੇ ਮੇਰੇ ਵਰਗੇ ਆਦਮੀ ਨੂੰ ਪਤਾ ਹੈ ਕਿ ਭਾਰਤ ਵਿੱਚ ਲੋਕਾਂ ਦੀ ਕੀ ਦਸ਼ਾ ਹੈ ਤਾਂ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਭਾਰਤ ਵਿੱਚ ਲੋਕਾਂ ਦੀ ਕੀ ਦਸ਼ਾ ਹੈ। ਜੇ ਮੇਰੇ ਕੋਲ ਕਿਤੇ ਤੁਹਾਡੇ ਵਾਲੀ ਤਾਕਤ ਹੁੰਦੇ ਤੇ ਮੈਂ ਇੱਕ ਵੀ ਬੱਚਾ ਅੱਜ ਅਨਪੜ੍ਹ ਨਾ ਰਹਿਣ ਦਿੰਦਾ ਭਾਰਤ ਵਿੱਚ। ਮੋਦੀ ਸਾਹਿਬ, ਸਿੱਧਾ ਲੋਕਾਂ ਨਾਲ ਸੰਪਰਕ ਕਰੋ, ਦਿਓ ਲੋਕਾਂ ਨੂੰ ਸਹੂਲਤਾਂ, ਕਰੋ ਬਜ਼ੁਰਗਾਂ ਦੀ ਸੇਵਾ। ਜਦੋਂ ਤੁਸੀਂ ਦੇਸ਼ ਦੇ ਅੱਜ ਬੱਚਿਆਂ ਦੀ ਸਹਾਇਤਾ ਕਰੋਗੇ ਤੇ ਸਾਹਿਬਜ਼ਾਦੇ ਸਵਰਗਾਂ 'ਚ ਬੈਠੇ ਪ੍ਰਸੰਨ ਹੋ ਜਾਣਗੇ। ਮੇਰੀ ਇਹ ਬੇਨਤੀ ਆ, ਮੈਂ ਪ੍ਰਧਾਨ ਮੰਤਰੀ ਨੂੰ ਮੁਖਾਤਬ ਹਾਂ। ਮੈਂ ਸੰਤ ਢੱਡਰੀਆਂ ਵਾਲਿਆਂ ਦਾ ਸਤਿਕਾਰ, ਹੋਰ ਵਿਦਵਾਨਾਂ ਦਾ, ਸਭ ਦਾ ਸਤਿਕਾਰ ਕਰਦਾ ਹਾਂ ਜਿਹਨਾਂ ਆਪਣੇ ਆਪਣੇ ਤਰੀਕੇ ਨਾਲ ਲੋਕਾਂ ਨੂੰ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਪਰ ਉਹ ਵਿਚਾਰੇ ਕੇਵਲ ਦੱਸ ਸਕਦੇ ਹਨ, ਆਪਣੇ ਅਨੁਭਵ ਨੂੰ ਲੋਕਾਂ ਸਾਹਮਣੇ ਰੱਖ ਸਕਦੇ ਹਨ, ਪਰ ਸੰਤ ਢੱਡਰੀਆਂ ਵਾਲੇ ਜਾਂ ਸੁਖਪ੍ਰੀਤ ਉਦੋਕੇ ਜਾਂ ਕੋਈ ਹੋਰ ਨਿੱਕਾ ਆਦਮੀ, ਛੋਟਾ ਆਦਮੀ ਲੋਕਾਂ ਦੇ ਦੁੱਖ ਨਹੀਂ ਦੂਰ ਕਰ ਸਕਦਾ। ਇਹ ਕੇਵਲ ਦੇਸ਼ ਦਾ ਪ੍ਰਧਾਨ ਮੰਤਰੀ ਕਰ ਸਕਦਾ ਹੈ। ਅਤੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿੰਦਾ ਹਾਂ, ਅੱਜ ਵੀ ਸਾਹਿਬਜ਼ਾਦਿਆਂ ਦੀਆਂ ਰੂਹਾਂ ਇੱਕ ਇੱਕ ਬੱਚੇ ਵਿੱਚ ਤੜਫ ਰਹੀਆਂ ਹਨ। ਉਹਨਾਂ ਨੂੰ ਹਰ ਤਰ੍ਹਾਂ ਦੀ ਵਿੱਦਿਆ, ਐਜੂਕੇਸ਼ਨ, ਚੰਗੀ ਸਿਹਤ, ਚੰਗਾ ਲੀੜਾ ਕੱਪੜਾ, ਚੰਗੀ ਰਿਹਾਇਸ਼ ਪ੍ਰਦਾਨ ਕੀਤੀ ਜਾਵੇ। ਉਹ ਜੰਗਲਾਂ ਦੇ ਵਿੱਚ ਟੱਪਰੀਆਂ ਬੰਨ ਕੇ ਗੁਜ਼ਾਰਾ ਕਰਦੇ ਹੋਏ ਸੜਕਾਂ ਦੇ ਕਿਨਾਰਿਆਂ 'ਤੇ ਸੌਂਦੇ ਹਨ। ਪ੍ਰਧਾਨ ਮੰਤਰੀ ਜੀ, ਉਹ ਉਹਨਾਂ ਵੱਲ ਧਿਆਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।